गुड मॉर्निंग जी। गुड मॉर्निंग फ्रॉम रांचन गांव। सो कल मन भी सेहत नहीं सी ठीक, ता करके आपां इत्थे स्टे कर ले सी। अज किदा सही है? पूरी सही है के थोड़ी सही है? 50-50 है। चलो ठीक है, राइड कर लोगे ना? यस। चला लोगे ना? यस। चलो सही है। समान आपां लोड कर लगे, पर समान लोड कर लीए, बाकी फिर मिलदे आ। चलो जी रेडी कर लै आपां दोनों साइकिल। मन कौर भी रेडी है। टाइम कितना हो गया? 8:30 हो गया। 8 बजे स्टार्ट किया था जी बनना, अद्धा घंटे इन्हों लग गया। सो आ जाओ जी, कर लीए शुरुआत फिर आ जाओ। सो हैलो एवरीवन, गुड मॉर्निंग, नमस्ते, आदाब ते सत श्री अकाल जी सारे नू। वेलकम टू अवे यूट्यूब चैनल किंग एंड क्वीन। किदां जी, की हाल चाल सारे दे? वधिया, आपां बहुत वधिया ते उम्मीद करदे तुसीं, तुहाडा परिवार सारे वधिया ते चढ़दी कला चाहुंगे। सो दिन हो गया जी अज 92 जानी के 92वां दिन हो गया, अज 92 दिन हो गया घरों बाहर निकलिया नू। तो अज अपनी इथो राइड है, इथो आपां जाना है अहमदनगर नू। घट्टो घट 70 किलोमीटर दी राइड है ते राह दे विच 2 घाटां वी कहिंदे आउणियां ने, 2 बार पहाड़ी चढ़ना पैणा। बाकी उहो फिर अज पता लगू आउंदी कि नहीं आउंदी, कहिंदे तां बहुत कुछ हुंदे आ। सो देखदे आ जी, आ जाओ फिर सफर दी शुरुआत करदे आ। चलो जी आपां सवेर दी राइड अपनी स्टार्ट करती आ, ऑन रोड हो गए आ। ट्रैफिक दादा हाल चाल तुहानू पता ही है, गल थोड़ा जिहा घट है, पर धुप अज दा दुपहरा आ ना, मैनू नहीं लगता कि असीं 1 बजे तो लैके 3 बजे तक रोड दे उत्ते चढ़ भी पावांगे, क्योंकि धुप सवेरे 8:30 बजे इन्नी क ज्यादा तिखी है ना। असल दे विच ना इत्थे आ जिहड़े 2-3 दिन लगे ने, हुण गर्मी इधरली स्टार्ट होण होई आ प्रोपर तरीके ना। तां कमेंट सैक्शन च सारे जिदा कह दिंदे ने सवेर नू अर्ली उठिया करो यार, ओह वी आदत पाउणी अर्ली उठण दी। असल दे विच अर्ली उठण दी कोशिश तां करदे आ, पर अर्ली उठ नहीं हुंदा, क्योंकि रात नू ना इक तां जदों वीडियो एडिट करनी हुंदी उत्ते टाइम बहुत ज्यादा खराब हो जांदा, जिहदे करके फिर पूरी नींद नहीं लै हुंदी। सो देखदे आ, थोड़ा जिहा अपने सौण दा प्लान, उठण दा प्लान थोड़ा डिस्टर्ब आ, देखदे आ सही करदे आ इहनू, क्योंकि कोशिश नहीं, इह तां करना ही पैणा, उठना ही पैणा। जे तुसीं धुप नहीं लवानी सवेरे 2 घंटे जे तुसीं राइड कढ़नी है, तां 7 तों लैके 9 बजे तक तुहानूं राइड कढ़नी पैणी है। सो चाह पानी पी के आपां तुर पए आ पंप तों, तां थोड़ी जिही ना चढ़ाई आउणी स्टार्ट हो गई है। जिहदा इधरली साइड ते तुहानूं पहाड़ वी दिस रिहा होणा, जिदा नॉर्मल जिहियां तां आउणियां हियां छोटियां छोटियां हियां, ते 2 जगह ते वड्डी घाट पैणी आ इत्थे। ओह कहिंदे सी कि 2-2 किलोमीटर दी होऊगी, उत्थे जाके थोड़ा जिहा जोर लगना, बाकी तां मैं तां चलो ठीक आ, उत्थे जाके वी चढ़ जूगा। मैनूं इह आ कि जिदा इहदा ढिड खिच होया, कल तां चलो आराम कर लिया, अज ठीक आ, पर किते दुबारा जोर लग के फिर ना हो पक जावे, बस इह टेंशन है। ਹੁਣ ਇੱਕ ਥਾਂ ਤੇ ਬਾਲਾ ਚ ਰਹਿ ਵੀ ਨਹੀਂ ਸਕਦੇ ਆਪਾਂ, ਕਿਉਂਕਿ ਤੁਹਾਡੇ ਰੂਬਰੂ ਹੋਣਾ ਵੀ ਬਹੁਤ ਜ਼ਰੂਰੀ ਹੈ। ਹੋ ਸਕਿਆ ਤਾਂ ਆਪਾਂ ਤੁਰ ਕੇ ਚਾੜ ਲੈਣਾ, ਆਪਾਂ ਇਹ ਤੋਂ ਚੜਾ ਕੇ ਜ਼ੋਰ ਨਹੀਂ ਲਵਾਉਣਾ, ਉੱਥੇ ਤੁਰ ਕੇ ਚਾੜ ਲਾਂਗੇ ਉਹ ਚੜਾਈ ਜਿਹੜੀ ਹੈਗੀ ਆ। ਕਿਸਮਤ ਚੰਗੀ ਆ ਮੇਰੀ ਤਾਂ, ਮੇਰੇ ਕਰਮਾਂ ਚ ਮਨ ਅੜ ਕੇ ਕੁੜੀ ਲੈ ਕੋਈ ਜੋ ਹੈ, ਮੁੰਡਿਆਂ ਨਾਲੋਂ ਵੀ ਵੱਧ ਕੇ ਜ਼ੋਰ ਮਾਰ ਰਹੀ ਆ। ਵਾਹਿਗੁਰੂ ਮੇਰੀ ਉਮਰ ਵੀ ਇਹਨੂੰ ਲਾ ਦੇਵੇ, ਚੜ੍ਹਦੀ ਕਲਾ ਚ ਰਹੇ। ਚਲੋ ਜੀ ਆਪਾਂ ਨੀ ਬੋਲਣਾ, ਮੋਹਰਲਾ ਰਾਹ ਬੋਲ ਰਿਹਾ ਹੁਣ, ਉਹ ਦੇਖ ਲਓ ਕਿੱਦਾਂ। ਲਓ ਜੀ ਪਹਿਲੀ ਘਾਟ ਤਾਂ ਆ ਗਈ, ਇੱਕ ਹੋਰ ਕਿਹਾ ਸੀਗਾ ਬਾਈ ਨੇ 2 ਆਉਣੀਆਂ। ਹਾਏ ਗੁਰੂ ਜੀ, ਸੋ ਜਿੱਦਾਂ ਇਹ ਚੜੇ ਉਦਾਂ ਉਹ ਵੀ ਚੜ ਜਾਂਗੇ। ਬਹੁਤ ਮੈਨੂੰ ਵਧੀਆ ਲੱਗੀ ਇੱਕ ਇਹਨਾਂ ਦੀ ਹੋਰ ਚੀਜ਼, ਉਹ ਚੀਜ਼ ਆਪਣੇ ਪੰਜਾਬ 'ਚ ਨਹੀਂ ਹੈਗੀ, ਮੈਨੂੰ ਇਹ ਚੀਜ਼ ਬਹੁਤ ਵਧੀਆ ਲੱਗੀ ਕਿ ਇਹ ਨਾ ਆਪਣੀ ਜਿਹੜੀ ਮਰਾਠੀ ਆ ਉਹ ਸਾਰਿਆਂ ਨਾਲੋਂ ਪਹਿਲਾਂ ਲਿਖਦੇ ਆ, ਜਿੱਦਾਂ ਇੱਥੇ ਮਰਾਠੀ ਲਿਖੀ ਹੋ ਆ। ਕਹਿਣ ਦਾ ਮਤਲਬ ਹੋਟਲਾਂ 'ਤੇ ਵੀ ਚਾਹੇ ਜਿਹੜੀ ਮਰਜ਼ੀ ਚੀਜ਼ ਹੋਵੇ, ਇਹਨਾਂ ਨੇ ਮਰਾਠੀ ਪਹਿਲਾਂ ਲਿਖਣੀ ਹੈ, ਇੰਗਲਿਸ਼ ਬਾਅਦ 'ਚੋਂ ਲਿਖਣੀ ਆ। ਆਪਣੇ ਚਲੋ ਸਾਈਨ ਬੋਰਡਾਂ 'ਤੇ ਤਾਂ ਹੈਗੀ ਆ ਪੰਜਾਬੀ ਪਹਿਲਾਂ, ਪਰ ਜੇ ਸ਼ੌਪ ਦੀ ਗੱਲ ਕਰੀਏ ਕਿਸੇ ਦੀ ਵੀ, ਤਾਂ ਸਾਰਿਆਂ ਤੋਂ ਪਹਿਲਾਂ ਇੰਗਲਿਸ਼ ਹੀ ਪ੍ਰਧਾਨ ਹੈ, ਇੰਗਲਿਸ਼ ਹੀ ਪਹਿਲਾਂ ਲਿਖੀ ਹੁੰਦੀ। ਪੰਜਾਬੀ 'ਚ ਕੋਈ ਵੀ ਆਪਣੀ ਸ਼ੌਪ ਦਾ ਨਾਂ ਨਹੀਂ ਰੱਖਦਾ, ਕਿ ਇਹ ਆਪਣੀ ਮਰਾਠੀ ਨੂੰ ਪਹਿਲ ਦਿੰਦੇ ਨੇ, ਇਹ ਨਹੀਂ ਕਿ ਬੋਰਡ ਦੇ ਉੱਤੇ, ਜਾਂ ਜਿੱਦਾਂ ਹੁਣ ਅਸੀਂ ਸਾਈਨ ਬੋਰਡ ਪਿੱਛੇ ਲਿਖਾਇਆ ਸੀ, ਪਹਿਲਾਂ ਅਸੀਂ ਹਿੰਦੀ ਉੱਤੇ ਲਿਖਾਤੀ, ਉਹ ਲਿਖਾਉਣ ਦਾ ਸਿਰਫ ਰੀਜ਼ਨ ਇਹ ਸੀਗਾ ਹਿੰਦੀ ਉੱਤੇ ਦਾ, ਕਿ ਲੋਕ ਪੰਜਾਬੀ ਦੇਖ ਕੇ ਉਹਨਾਂ ਨੂੰ ਸਮਝ ਨਹੀਂ ਸੀ ਲੱਗਦੀ, ਹਿੰਦੀ ਤਾਂ ਉੱਤੇ ਲਿਖਾਈ ਸੀ ਕਿ ਲੋਕ ਦੇਖ ਕੇ ਸਮਝ ਸਕਣ, ਠੀਕ ਹੈ, ਕਿ ਪੰਜਾਬ ਤੋਂ ਕੰਨਿਆਕੁਮਾਰੀ ਚੱਲੇ ਹੋ ਆ। ਉਹ 'ਚ ਵੀ ਪੰਜਾਬ ਦਾ ਨਾਂ ਉੱਚਾ ਹੁੰਦਾ ਨੀਵਾਂ ਨਹੀਂ ਹੁੰਦਾ, ਪਰ ਜਿੱਦਾਂ ਕਮੈਂਟ ਕਰ ਕਰਕੇ ਲੋਕੀ ਜਿਨ੍ਹਾਂ ਨੇ ਟੰਗ ਖਿੱਚਣੀ ਹੁੰਦੀ ਆ ਉਹ ਖਿੱਚਦੇ ਰਹੇ ਕਿ ਪੰਜਾਬੀ ਪਹਿਲੇ ਨੰਬਰ ਦੇ, ਪੰਜਾਬੀ ਸਾਨੂੰ ਵੀ ਪਤਾ ਹੀ ਹੈ ਯਾਰ ਪੰਜਾਬੀ ਪਹਿਲੇ ਨੰਬਰ ਦੇ ਲਿਖਾਉਣੀ ਆ, ਆਹ ਹੁਣ ਮੈਂ ਪੰਜਾਬੀ ਪਹਿਲੇ ਨੰਬਰ ਤੇ ਹੋਣ ਵਾਲੇ ਬੋਰਡ ਦੇ ਮਗਰ ਉੱਤੇ ਲਿਖਾਤੀ, ਪਰ ਕੀ ਜਿਹੜੇ ਕਮੈਂਟ ਕਰਦੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਜਾਂ ਕਿਸੇ ਦੀ ਦੁਕਾਨ ਨਾ ਹੋਊਗੀ, ਜੇ ਦੁਕਾਨ ਹੋਊਗੀ ਤਾਂ ਉਹ ਪੰਜਾਬੀ 'ਚ ਨਹੀਂ ਲਿਖਿਆ ਹੋਊਗਾ, ਇੰਗਲਿਸ਼ 'ਚ ਲਿਖਿਆ ਹੋਊਗਾ।
ਉੱਥੇ ਪਰ ਚੀਪ ਕਿਸੇ ਦੀ ਨਹੀਂ ਖੁੱਲਣੀ ਬਸ ਫੇਸਬੁੱਕ ਤੇ ਜਾਂ ਯੂਟਿਊਬ ਤੇ ਪ੍ਰਧਾਨ ਹੈ ਲੱਤਾਂ ਖਿੱਚਣ ਨੂੰ ਬਾਕੀ ਸਾਨੂੰ ਵੀ ਪਤਾ ਯਾਰ ਪੰਜਾਬੀ ਸਾਡੀ ਬੋਲੀ ਆ ਪਹਿਲੇ ਨੰਬਰ ਤੇ ਚਾਹੀਦੀ ਆ ਪਰ ਇਹ ਵੀ ਚੀਜ਼ ਸੋਚਣੀ ਚਾਹੀਦੀ ਆ ਜੇ ਆਪਣੀ ਆਵਾਜ਼ ਆਪਾਂ ਦੂਜੇ ਸਟੇਟ 'ਤੇ ਆ ਕੇ ਰੱਖਣੀ ਆ ਤਾਂ ਆਪਾਂ ਹਿੰਦੀ 'ਚ ਬੋਲਣਾ ਵੀ ਹੈ ਅਤੇ ਹਿੰਦੀ ਆਪਾਂ ਨੂੰ ਲਿਖਾਉਣੀ ਵੀ ਪੈਣੀ ਹੈ ਤਾਂ ਜੋ ਅਗਲੇ ਸਮਝ ਸਕਣ ਕਿ ਪੰਜਾਬ ਤੋਂ ਆਇਆ ਹੋਇਆ ਝੰਡਾ ਕੱਢਣਾ ਸੋ ਆਇਆ ਜੀ ਚੱਲਦੇ ਹਾਂ ਬਹੁਤ ਹੋ ਗਈਆਂ ਸਿਆਣੀਆਂ ਗੱਲਾਂ ਸੋ ਗਰਮੀ ਬਹੁਤ ਵੱਧ ਗਈ ਮੇਰਾ ਅਤੇ ਰੁਕੇ ਹਾਂ ਆਪਾਂ ਇੱਥੇ ਕੁਛ ਖਾ ਪੀ ਲਿਆ ਇੱਥੇ ਨਾਲ ਹੀ ਅਤੇ ਰੈਸਟੋਰੈਂਟ ਹੈ ਪਿਓਰ ਵੈੱਜ ਅਤੇ ਲੋਕ ਕਾਫ਼ੀ ਬੈਠੇ ਸੀਗੇ ਅਸੀਂ ਕਿਹਾ ਚਲੋ ਇੱਥੇ ਰੁਕ ਕੇ ਖਾ ਲੈਂਦੇ ਹਾਂ ਨਾ ਅਤੇ ਸਾਈਕਲ ਆਪਾਂ ਇੱਧਰ ਲਾਤੇ ਆ ਅਤੇ ਬਹਿੰਦੇ ਹਾਂ ਬਹਿ ਕੇ ਖਾਂਦੇ ਆ ਜਾ ਮਾਨ ਸੋ ਦੇਖਦੇ ਹਾਂ ਕਿਹੜੀ ਕਿਹੜੀ ਚੀਜ਼ ਅਵੇਲੇਬਲ ਹੈ ਜੋ ਹੋਊਗਾ ਫਿਰ ਖਾ ਲਾਂਗੇ ਚਲੀਏ ਮੈਂ ਇੱਥੇ ਪੁੱਛਿਆ ਆਪਾਂ ਇੱਥੇ ਨਾ ਸੈਂਡਵਿਚ ਵਗੈਰਾ ਕੁਛ ਨਹੀਂ ਮਿਲਦਾ ਕਿਉਂਕਿ ਆਪਾਂ ਹਲਕਾ ਫੁਲਕਾ ਜਿਹਾ ਖਾਣਾ ਸੀਗਾ ਪਿੱਛੇ ਮਿਲਦੇ ਆ ਇਡਲੀ ਸਾਂਬਰ ਪੋਹਾ ਉਹ ਚੀਜ਼ਾਂ ਉਹ ਸਾਡੇ ਲੰਘਦੀਆਂ ਨੀ ਸੋ ਆ ਜਾਓ ਚੱਲਦੇ ਆ ਮਹਾਰਾਜ ਆਪਣੇ ਮਨ ਪਸੰਦ ਦੀ ਚੀਜ਼ ਤਾਂ ਮਿਲੀ ਨੀ ਸੋ ਆਖਿਰਕਾਰ 3-4 ਕਿਲੋਮੀਟਰ ਖੱਜਲ ਹੋਣ ਤੋਂ ਬਾਅਦ ਆਪਾਂ ਲੱਭੇ ਲਿਆ ਚੌਧਰੀ ਢਾਬਾ ਆ ਖੰਡਾ ਛਪਿਆ ਆ ਉੱਤੇ ਤੇ ਇੱਥੇ ਆਲੂ ਵਾਲੇ ਪਰੌਂਠੇ ਮਿਲ ਜਾਣੇ ਆ ਤੇ ਮਨ ਕੌਰ ਨਾਲੇ ਹੀ ਟਿੰਗ ਹਾਸੇ ਖੜ ਗਿਆ ਨਾਲੇ ਹੀ ਲੈ ਬਈ ਡੈਡੀ ਡੈਡੀ ਨੇ ਬੜੇ ਸਾਲ ਰੋਟੀ ਖਾਧੀ ਏਦਾਂ ਢਾਬਿਆਂ ਤੇ ਜਾ ਕੇ ਫੱਟਾ ਰੱਖ ਕੇ ਡੈਡੀ ਨੂੰ ਚੇਤਾ ਆ ਜਾਣਾ ਲੈ ਬਈ ਡੈਡੀ ਬਹਿ ਗਏ ਆਪਾਂ ਵੀ ਆ ਲੈ ਆਰਾਮ ਜਿਹਾ ਮਿਲਿਆ ਨਾ ਬਹਿ ਕੇ ਸੋ ਆਪਾਂ ਆਰਡਰ ਕਰਤਾ ਆਲੂ ਵਾਲੇ ਦੋ ਪਰੌਂਠੇ ਦਹੀਂ ਦੇ ਨਾਲ ਬਾਈ ਕਹਿੰਦਾ ਨਹੀਂ ਦਾਲ ਹੀ ਦੇਣੀ ਆ ਮੈਂ ਕਿਹਾ ਰਿਕੁਐਸਟ ਕੀਤੀ ਮੈਂ ਕਿਹਾ ਭਰਾਵਾ ਸਾਈਕਲ ਤੇ ਘੁੰਮ ਰਿਹਾ ਦਹੀਂ ਦੇ ਦਿਓ ਨਾਲ ਫਿਰ ਕਹਿੰਦਾ ਚਲੋ ਠੀਕ ਹੈ ਦਹੀਂ ਦੇ ਦਿੰਦੇ ਆ ਠੀਕ ਹੈ ਜੀ ਪਰੌਂਠੇ ਆ ਜਾਣ ਦੇ ਤੁਹਾਨੂੰ ਸਾਹ ਲੈ ਲਈਏ ਮਾੜਾ ਮੋਟਾ ਮਨ ਲਾਲ ਬੜੀ ਹੋਈ ਵਾ ਝੱਟ ਠੀਕ ਆ ਹੁਣ ਤਾਂ ਨੀ ਦੁਖਦਾ ਨਹੀਂ 5 ਵਜੇ ਹਥਿਆਰ ਡਾਲ ਦੇਤੇ ਹੈ 5 ਵਜੇ ਰੁਕ ਜਾਤੇ ਹੈ ਕਈ ਪਜਾ ਕੇ ਰੋਜ਼ ਮੈਂ 100 ਕਿਲੋਮੀਟਰ ਨਿਕਾਲਤੇ ਅਗਰ ਸਰਦੀ ਹੋ ਅਬ ਤੋ ਗਰਮੀ ਆ ਗਈ ਅਬ 70 ਕਿਲੋਮੀਟਰ 60 ਕਿਲੋਮੀਟਰ ਬਸ ਕਿਉਂਕਿ ਧੂਪ ਬਹੁਤ ਹੈ ਨਾ ਹੋਟਲ ਐਸੇ ਹੈ ਕਿ 92 ਡੇਜ਼ ਮੈਂ ਹਮਨੇ ਏਕ ਦਿਨ ਵੀ 1 ਰੁਪਿਆ ਨਹੀਂ ਲਗਾਇਆ ਰਾਤ ਕੋ ਰੁਕਨੇ ਕੇ ਲਿਏ ਲੋਕ ਹੀ ਕਰਤੇ ਹੈ ਹਾਂ ਲੁਧਿਆਣਾ ਕੇ ਪਾਸ ਫਗਵਾੜਾ ਸ਼ਹਿਰ ਹੈ ਵਹਾਂ ਸੇ ਆਏ ਮੁਸ਼ਕਿਲ ਹੈ ਗਰਮੀ ਲੱਗਦੀ ਹੈ ਚਲੋ ਠੀਕ ਹੈ ਭਗਵਾਨ ਕਰਵਾਨੇ ਵਾਲਾ ਸਭ ਕੁਛ ਕਿਆ ਖਾਏਗਾ ਪੈਸਾ ਦੇ ਦੇਣਾ ਭਈਆ ਨਹੀਂ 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 ਪੈਸੇ ਦੇ ਦੇਣਗੇ ਕੋਈ ਬਾਤ ਨਹੀਂ ਜਿੱਥੇ ਮਰਜ਼ੀ ਚਲ ਜਾਈਏ ਬੰਦੇ ਹੈਲਪ ਕਰਨ ਨੂੰ ਤਿਆਰ ਹੀ ਰਹਿੰਦੇ ਨੇ ਸੋ ਠੀਕ ਹੈ ਜੀ ਪ੍ਰਸ਼ਾਦਾ ਛਕਦੇ ਆ ਪਹਿਲਾਂ ਆ ਲੈਣ ਦਿਓ ਨਾਲੇ ਦਿਖਾਉਣੇ ਆ ਤੁਹਾਨੂੰ ਕੀ ਕਰਦੇ ਗੱਲਾਂ ਬਾਤਾਂ ਇਹ ਮੰਨੇ ਤੁਹਾਡੀਆਂ ਗੱਲਾਂ ਬੜੀਆਂ ਗੁਗਲੂ ਹੋ ਗਈਆਂ ਗੁਗਲੂ ਹੋ ਗਿਆ ਸੋ ਠੀਕ ਹੈ ਜੀ ਪ੍ਰਸ਼ਾਦਾ ਆ ਲੈਣ ਦਿਓ ਕੀ ਕਰਦੇ ਗੱਲਾਂ ਬਾਤਾਂ ਭੁੱਖ ਬਹੁਤ ਹੈ ਕਿਉਂਕਿ ਬਾਟ ਵੀ ਬਹੁਤ ਕੱਢ ਕੇ ਆਏ ਆ ਮੰਨੇ ਮੇਨ ਗੱਲ ਇਹ ਵੀ ਆ ਲਗਾਤਾਰ ਸੋ ਖਾਂਦੇ ਆ ਜੀ ਖਾਣ ਤੋਂ ਬਾਅਦ ਮਿਲਦੇ ਆ ਫੇਰ ਇੱਥੋਂ ਨਿਕਲਦੇ ਆ 5-10 ਮਿੰਟ ਰੈਸਟ ਵੀ ਕਰਾਂਗੇ ਕਿਉਂਕਿ ਠੰਡੀ ਹਵਾ ਚੱਲਦੀ ਹੈ ਨਾ ਥੋੜਾ ਆਰਾਮ ਆ ਜਾਊਗਾ ਸਵਾਦ ਆ ਖਾ ਲਿਆ ਸਵਾਦ ਨਾ ਜਿਹੜਾ ਢਾਬਾ ਇਹ ਪਠਾਨਕੋਟ ਵਾਲਿਆਂ ਦਾ ਆ ਆਪਣੇ ਪੰਜਾਬੀ ਆ ਬਾਈ ਆ ਨਾ ਇਹਨਾਂ ਦਾ ਆ ਕੇ ਕੋਲ ਖੜਿਆ ਜਦੋਂ ਆ ਕੇ ਕੋਲ ਖੜਿਆ ਨਾ ਉਹਨੇ ਪੰਜਾਬੀ ਮੈਂ ਕਿਹਾ ਯਾਰ ਇੱਥੇ ਕੌਣ ਪੰਜਾਬੀ ਬੋਲ ਰਿਹਾ ਕੰਨ ਬੜੀ ਛੇਤੀ ਖੜੇ ਹੋਏ ਮੇਰੇ ਮੈਂ ਕਿਹਾ ਯਾਰ ਬਾਈ ਪੰਜਾਬੀ ਬੋਲਦਾ ਕਹਿੰਦਾ ਹਾਂ ਯਾਰ ਪੰਜਾਬੀ ਆ ਪੰਜਾਬੀ ਬੋਲੂੰਗਾ ਆਇਆ ਇਹਨਾਂ ਦਾ ਢਾਬਾ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਇਹ ਪਠਾਨਕੋਟ ਦੇ ਨੇ ਦੇਖ ਲਓ ਕਿੱਥੇ ਆ ਕੇ ਢਾਬਾ ਪਾਇਆ ਇਹਨਾਂ ਨੇ ਤੇ ਰੂਹ ਖੁਸ਼ ਹੋ ਗਈ ਇਹਨਾਂ ਨੂੰ ਦੇਖ ਕੇ ਜਦੋਂ ਇਹਨਾਂ ਨੇ ਪੰਜਾਬੀ ਬੋਲੀ ਸੋ ਇਹਨਾਂ ਨੇ ਨਿੰਬੂ ਪਾਣੀ ਬਣਾ ਕੇ ਦਿੱਤਾ ਕਹਿੰਦੇ ਪੀਓ ਨਾਲੇ ਐਨਰਜੀ ਫੁੱਲ ਹੋ ਜੂਗੀ ਨਾ ਸੋ ਆਹ ਬਾਈ ਸੀਗਾ ਬਾਈ ਨੇ ਪੰਜਾਬੀ ਬੋਲੀ ਮੈਂ ਕੰਨ ਜੇ ਖੜੇ ਕਰਕੇ ਦੇਖਿਆ ਮੈਂ ਕਿਹਾ ਯਾਰ ਪੰਜਾਬੀ ਕੌਣ ਬੋਲ ਰਿਹਾ ਕਦੋਂ ਕਦ ਆਪਾਂ ਆਇਆ ਇੱਥੇ ਢਾਬਾ 3-4 ਸਾਲ ਹੋ ਗਏ ਫਿਰ ਇੱਥੇ ਰਹਿੰਦੇ ਹੋ ਕਿ ਫੈਮਿਲੀ ਉੱਧਰ ਵੀ ਹੈ ਤੇ ਤੁਸੀਂ ਇੱਧਰ ਰਹਿੰਦੇ ਹੋ ਸਹੀ ਆ ਫੂਡ ਤੁਹਾਡਾ ਬਹੁਤ ਜ਼ਿਆਦਾ ਟੇਸਟੀ ਸੀ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਸੋ ਨਿੰਬੂ ਪਾਣੀ ਪੀਂਦੇ ਆ ਪੀਣ ਤੋਂ ਬਾਅਦ ਫੇਰ ਨਿਕਲਦੇ ਆ ਦੇਖ ਲਾ ਪੰਜਾਬੀ ਕਿੱਥੇ ਕਿੱਥੇ ਫੈਲੇ ਹੋ ਆਲ ਇੰਡੀਆ ਤੇ ਹਾਂਜੀ ਹੋਰ ਜੀ ਹੋਰ ਮਹਾਰਾਜ ਢਿੱਡ ਵੀ ਇਹਨੂੰ ਪੂਰਾ ਫੁੱਲ ਕਰ ਲਿਆ ਖਾਣਾ ਖਾ ਕੇ ਤੇ ਨਿੰਬੂ ਪਾਣੀ ਨਾ ਆ ਦਿੱਤਾ ਜੀ ਬਾਈ ਨੇ ਅਈਆਂ ਭਰ ਕੇ ਇੱਥੇ ਤੱਕ ਨਿੰਬੂ ਦੇ ਅਸੀਂ ਘੱਟੋ ਘੱਟ ਨੀ ਤਿੰਨ ਤਿੰਨ 4-4 ਗਲਾਸ ਅੰਦਰ ਸੈੱਟ ਲੈ ਕਿਉਂਕਿ ਸਾਨੂੰ ਬਹੁਤ ਜਾਣੇ ਕਹਿੰਦੇ ਆ ਕਿ ਆਪਣਾ ਨਾ ਵਿਟਾਮਿਨ ਸੀ ਆਉਂਦਾ ਨਾ ਉਹਨੂੰ ਤਾਂ
विटामिन सी पूरा करके रखो। सुहापा हम घाट नहीं आने दया करनी विटामिन सी की, अज तक विटामिन सी तुन तुन के अंदर सैट लिया। सो आया जी 11:30 हो गए ने, 1 बजे तक चलांगे, 1.5 घंटा, 1.5 घंटे च 20 किलोमीटर कढ़दे आ होर, ते 25 का अपना फिर रह जाना आ, ते फिर आपां 2 घंटे आराम करके 3 बजे दोबारा चलांगे, हैना, क्योंकि 2 घंटे असीं सिर ते नहीं पौने, धुप बहुत ज्यादा आ, ते गाह तो गाह ट्राई करांगे कि सवेरे सवेरे चलिया जाए ते शाम नूं चलिया जाए, दोपहर दे 4 घंटे बस आराम कीता जाए किते ना किते रुक के। सो आ जाओ हौसला करते हैं, बाहर धुप बहुत ज्यादा आ पर जाना तो पैना ही है, मन करे सही है ना, चल दे। सो ठीक है जी, फिर बहुत वधिया लगा जी, खाना बहुत सोहना जी तुहाडा, फिर मिलांगे किते, ओके। पता लगे गया होना तुहानू कि पैदल तुर के हो गए हैं, पैदल इसलिए तुर के हुए हैं, चढ़ाई तो वैसे बाली नहीं हैगी, पर मन करने जे जोर लाया तो ढिड दोबारा ना खिंच हो जाए, थोड़ी जी घाट आ चल जाने जे मन कर मेरे करके इनी दूर आ सकती है ना, मैं मन कर करके तुर के नहीं 4 पैर जा सकता, नाले 4 फेरे लाए ते उम्र का साथ नभा लई सुहाया जी, चढ़ते है जी पहाड़ आ गया, इधरली साइड भी आ गया, इधरली साइड भी आ गया, घाट तो वैसे बाली नहीं हैगी पर है, जिदा जोर लगा हो घाट भी बहुत है, नाले साइकिल ते उतो चंद्री धुप मन कर जा रही है, उत्थे मैं रुक गया वीडियो बनाने लई, बाई हुणी आ रहे सी पिछों गड्डी चो तां इहदा ना टायर फट गया, अद्धे क बंदे बाहर निकले हो, अद्धे कले विच बैठे आ, घट्टो घट 20 बंदे होने विच बैठे, टायर फटना जां 20-25 जने चढ़ाए हो तुसीं, उतो फट के साला साडे वल नूं दौड़ा ही आवे, परे हो जाओ कहिंदा परे हो जाओ, मैं कहा जिहड़ा हैगा साडे ते प्रधान बनिया आ, साइकिल देखदे कहिंदे परे हो जाओ, जिद्दां ओह इह समझदे इन्हां ने तां मिंट च उंगली ना घुमा देणा इहनूं। फाइनली एक घाट तां आपां कंप्लीट कर लई आ, ते इत्थे पंप आ, मन कहिंदी पंप ते रुकना, नाले पानी पीना, नाले वाशरूम जाणा है, तो आ जाओ इस तों बाद तराई आउणी आ, ते एक घाट कहिंदे सीगे अहमदनगर दे कोल जाके आउणी आ, सो वी पार करनी पैणी आ, उस तों पहिलां आ जाओ 2 मिंट इत्थे ठंडे खड़दे आ ते पानी पीने आ जा, सो पंप तो पानी पूनी भर के तुर पए सीगे आपां, थोड़ा पी लिया सी उत्थे, जांदे जांदे नूं फोन आ गया मम्मी दा, मन गल करदी आ, आपां कहा जानू पानी पी लैणे क्योंकि पानी दा वी इह हाल आ, जिद्दां हुण ठंडा आ ना 5 मिंट चलो इह तत्ता हो जांदा है ना, सो हुणे पी लो इहनूं। सो सिर्फ 15 मिंट तुरन तों बाद राह च फेगड़ गए आ बाबे, टप बहुत ज्यादा तेज आ, जिन्हों कहते बहुत ज्यादा, आह देखो कितना सोहना बनाया, जो ड्रम होंगे ना तेल आले डीजल आले नूं कट के इधर बनाया, इधर 2 कट के छोटियां कुर्सियां बनाईया, सारा बहुत सोहना बनाया वैसे तो। सो इत्थे नींबू पानी बोलिया, आपां नींबू पानी पीना, क्यों मन करे धज्जियां उड़ गईयां, अज तां गर्मी बहुत है ना, दिन बाय दिन वधदी जांदी वधदी जांदी कठंडी जाए ना, ओ देखिया कितना सोहना है, ड्रम दे बनाया हुआ ना, ड्रम दे कितने सोहने बनाए हुए ना, सोहने लगदे ना। सो ठीक है जी, नींबू पानी ऑर्डर करता है, आज वे पीने है, तेज जिहा कहा तुहानू भी, तेज जिहा रख के बनाया जिन्ना के थोड़ा जिहा अंदर थोड़ी जी कासी बजे तां कि असीं अगली राइड जिहड़ी अपनी कंप्लीट करिए, सो आया वेट करते हैं जदों आउंदा फिर पी के निकलते हैं। सो तेरे लिए भी कमेंट बहुत आ रहे ने जी, थैंक यू सारा जिहड़े मेरा हाल पुछ रहे आ, धन्नवाद उहनां सारां दा, मेरी इन्नी केयर कर रहे आ, ख्याल रख रहे आ मेरा, मेरे बारे बंद कर ला बंद कर ला बिच आई जी आवाज, मेनू पता नहीं लगता कुछ, धुप मने दिमाग खराब हो गया है, जेड़ा हेड है ना ये हेड दे उत्ते धुप लग गई, उधर घर दे घरों कही जाते कहते रुमाल रख लो किले कर करके सिर ते, ठीक है फिकर करते है सारे ही कमेंटा च भी सारे फिकर करते कि 2-3 दिन रेस्ट लाओ तुसी घर रुको, गर्मी सुक गए चिट्टा चिट्टा जा हो गया ना, सो आयो जी निकलिए फिर, साइकिल इधर खड़े कीते हुआ।
ਆਜਾ ਚੱਕੀਏ ਤੇ ਚੱਲੀਏ। ਸਾਈਕਲ ਤੇ ਹਲੇ ਚੜੇ ਹੀ ਆ, ਪੈਰ ਧਰਿਆ, ਥੋੜੀ ਜਿਹੀ ਤਰਾਈ ਆਈ ਸੀ, ਪਰ ਨਾਲੇ ਹੀ ਘਾਟ ਇੱਕ ਹੋਰ ਆ ਗਈ ਆ। ਸਵੇ ਜੋ ਵੀ ਬੰਦੇ ਦੱਸਦੇ ਨੇ ਸਹੀ ਨਹੀਂ ਦੱਸਦੇ, ਪਤਾ ਨਹੀਂ ਹੌਸਲਾ ਰੱਖਣ ਲਈ ਕਹਿ ਦਿੰਦੇ ਨੇ ਕਿ ਥੋੜਾ ਹੀ ਆ ਬਸ, ਪਰ ਇੱਕ ਤਾਂ ਹਵਾ ਇੰਨਾ ਜ਼ੋਰ ਲਾ ਰਹੀ ਹੈ ਨਾ ਪਿੱਛੇ ਨੂੰ ਧੱਕਣ ਨੂੰ, ਤੇ ਦੂਆ ਨੰਬਰ ਆ ਹੁਣ ਚੜਾਈ ਹੋਰ ਆ ਗਈ ਯਾਰ। ਸੋ ਚਲਦੇ ਚਲਦੇ ਇੱਕ ਸਟਾਪ ਆਪਾਂ ਹੋਰ ਲਿਆ ਰਸਤੇ ਦੇ ਵਿੱਚ, ਤੇ ਹਰ ਜਗ੍ਹਾ ਅਲੱਗ ਤਰੀਕੇ ਦੀ ਹੁੰਦੀ ਆ। ਇੱਥੇ ਰਾਜਿਆਂ ਮਹਾਰਾਜਿਆਂ ਨੂੰ ਸੰਘਾਸਨ ਲਾਇਆ ਹੋਇਆ ਮੰਜੇ ਦੇ ਉੱਤੇ, ਪਟਾਰੀ ਖੋਲ ਲਿਆ ਆਪਣੀ, ਆਹ ਗੁਲੂਕੋਜ਼ ਦੀ ਸ਼ੀਸ਼ੀ ਆ ਵੈਸੇ, ਗੱਤਾ ਗੁੱਤਾ ਪਾੜਿਆ ਇਹਦਾ, ਤੇ ਇਹ ਕਹਾ ਪਿਆ ਆਪਣੇ ਕੋ ਵੀ ਬਹੁਤ ਚਿਰਦਾ ਪਿਆ, ਇਲੈਕਟ੍ਰਿਕਲ ਕੁਛ ਏਦਾਂ ਹੀ ਆ, ਇਹਨੂੰ ਵੀ ਪੀਨੇ ਆ ਪਹਿਲਾਂ ਆਹ ਸਿੱਟੀਏ ਇੱਕ ਗਲਾਸ ਅੰਦਰ ਸੈੱਟ ਮੰਨ ਕਰੇ ਛੇਤੀ ਛੇਤੀ, ਸ਼ਰਾਬੀ ਮਾਰਦੇ ਹੁੰਦੇ ਏਦਾਂ ਪੈਗ ਦੀ ਗਲਾਸੀ ਥੱਲੇ ਪੀ ਕੇ, ਜਿੱਦਾਂ ਬਹੁਤ ਆ ਨਾ ਰਣ ਜਿੱਤ ਕੇ ਆਏ ਹੁੰਦੇ ਏਦਾਂ ਸਿੱਟਦੇ ਹੁੰਦੇ ਆ, ਇੱਕ ਇੱਕ ਹੋਰ ਬਣਾ ਲਈਏ, ਚੱਲ ਠੀਕ ਆ ਫਿਰ ਸੈੱਟ ਹੋ ਜੂਗੇ। ਆਖਰੀ ਘਾਟੇ ਲੱਗਦੀ ਆ ਹੁਣ ਤਾਂ, ਮੈਂ ਕਿਹਾ ਦੱਸ ਦਈਏ, ਇਸ ਤੋਂ ਬਾਅਦ ਪਹਾੜ ਤਾਂ ਨਹੀਂ ਦਿਸ ਰਹੇ ਹੁਣ ਅੱਗੇ ਵੱਲ, ਲੱਗਦਾ ਆ ਕਿ ਆਖਰੀ ਘਾਟ ਹੋਊਗੀ, ਆਖਰੀ ਪਹਾੜ ਹੋਊਗਾ, ਇਸ ਤੋਂ ਬਾਅਦ ਰੋਡ ਸਿੱਧਾ ਆ ਜਾਊਗਾ ਸਟੇਬਲ। ਸਾਹਮਣੇ ਤੁਹਾਨੂੰ ਦਿਸ ਰਿਹਾ ਹੋਣਾ ਉਧਰ ਦੇਖੋ ਅਹਿਮਦ ਨਗਰ ਦਿਸ ਰਿਹਾ, ਜਿਹਨੂੰ ਆਪਾਂ ਸਵੇਰ ਦੀ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਨਾ, ਪਹਾੜੀਆਂ ਆ ਰਹੀਆਂ ਤੇ ਹੁਣ ਤਰਾਈ ਆਈ ਆ ਬਹੁਤ ਚਿਰ ਬਾਅਦ, ਸਮੇਂ ਲੱਗਦਾ ਹੁਣ ਤਰਾਈ ਆਉਣੀ ਆ ਉਹ ਸ਼ਹਿਰ ਤੱਕ, ਉਹ ਸਾਹਮਣੇ ਸ਼ਹਿਰ ਦੀਦਾ ਏ, ਵਾਹ ਦਾ ਧੋਖਾ ਹੋ ਗਿਆ ਸਾਡੇ ਨਾਲ, ਸਾਨੂੰ ਇੰਨੀ ਲੰਬੀ ਤਰਾਈ ਦਿਖਾ ਕੇ ਅਸੀਂ ਪਹੁੰਚੇ ਫੇ ਨੀ, ਅਤਰਾਈ ਸਾਰੀ ਸੀਗੀ 2.5 ਕਿਲੋਮੀਟਰ ਦੀ, ਅਸੀਂ ਬਾਟ ਵੱਢਣ ਨੂੰ ਫਿਰਦੇ 17 ਕਿਲੋਮੀਟਰ ਦੀ, ਖਰਾ ਸਰ ਧੋਖਾ ਹੋਇਆ ਸਾਡੇ ਨਾਲ, ਅਸੀਂ 14.5 ਕਿਲੋਮੀਟਰ ਪਿੱਛੇ ਰਹਿ ਗਏ, ਪੈਡਲ ਫੇ ਮਾਰਨੇ ਪੈ ਰਹੇ ਨੇ, ਮੈਨੂੰ ਏਦਾਂ ਲੱਗਾ ਮੈਂ ਕਿਹਾ ਤਰਾਈ ਕਿੰਨੀ ਆ ਨਾ, ਮੈਂ ਕਿਹਾ ਧੁਰ ਤੱਕੇ ਲੈ ਜਾਣਾ ਇਹਨੇ, ਏਦਾਂ ਕਿਹਾ ਸੀ ਨਾ ਮੈਂ, ਚੱਲ ਕੋਈ ਗੱਲ ਨੀ, ਕਿਹੜੀ ਗੱਲ ਆ, ਮਨ ਕਰੇ ਕੋਈ ਨੀ, ਹੌਸਲਾ ਰੱਖ, ਕਈ ਵੇਲੇ ਅੰਦਾਜ਼ੇ ਗਲਤ ਹੋ ਜਾਂਦੇ ਹੁੰਦੇ ਵੱਡੇ ਵੱਡਿਆਂ ਦੇ ਵੀ। ਵਾਹਿਗੁਰੂ ਜੀ ਵਾਹਿਗੁਰੂ ਜੀ, ਆਜਾ ਜੀ ਆਜਾ। ਸੋ ਲਓ ਜੀ ਫਾਈਨਲੀ ਆਪਾਂ ਪਹੁੰਚ ਗਏ ਅਹਿਮਦ ਨਗਰ, ਸਾਰਾ 2 ਕਿਲੋਮੀਟਰ ਰਹਿ ਗਿਆ ਇੱਥੋਂ ਆਪਣਾ ਹੋਟਲ ਜਿੱਥੇ ਬੁਕਿੰਗ ਹੋਈ ਹੋ ਆ, ਜਾ ਕੇ ਉੱਥੇ ਆਰਾਮ ਕਰਦੇ ਯਾਰ। ਸੋ ਆਪਣੇ ਸਾਰਾ 1 ਕਿਲੋਮੀਟਰ ਰਹਿ ਗਿਆ, ਮੈਂ ਕਿਹਾ ਮਨ ਨੂੰ ਨਾਰੀਅਲ ਪਾਣੀ ਪਿਲਾ ਦਈਏ, ਪਰ ਇਹਦਾ ਇੰਨਾ ਸੁਭਾਅ ਖਰਾਬ ਹੈ ਨਾ, ਅੱਧਾ ਕੁ ਪੀ ਕੇ ਬਾਅਦ ਚ ਕਹਿੰਦੀ ਮੇਰਾ ਢਿੱਡ ਭਰ ਗਿਆ, ਮੈਂ ਬਿਮਾਰਾ ਹੀ ਹੋਣਾ, ਚਾਦਰੀ ਚੀਜ਼ ਸਾਰੀ ਪੀਣੀ ਨੀ, ਮੈਂਗੋ ਚੈਂਗੋ ਤੇਰੇ ਕੋਲ ਜਿੰਨੇ ਮਰਜ਼ੀ ਹੋਣ, ਸੈੱਟ ਇਹਨੂੰ ਅੰਦਰ ਦਵਾਦਾ, ਪੀ ਲਿਆ, ਧੰਨਵਾਦ ਜੀ ਆਪਕਾ, ਬਹੁਤ ਬਹੁਤ, ਚਲੀਏ ਮੈਂ, ਪਹੁੰਚ ਗਏ ਜੀ, ਬੜੀ ਬੱਸ ਹੋਈ ਹੋ, ਉੱਪਰਲੀ ਮੰਜ਼ਿਲ ਵੀ ਦੱਸ ਨਾ, ਤੀਜੀ ਸੀਗੀ ਬੱਸ, ਤੀਜੀ ਸਮਾਨ ਲੈ ਕੇ ਆਉਣਾ ਤੀਜੀ ਤੇ। ਸੋ ਠੀਕ ਆ ਜੀ ਮਹਾਰਾ, ਆਪਾਂ ਹੋਟਲ ਚ ਪਹੁੰਚ ਗਏ ਆ, ਤੇ ਮਨ ਕੌਰ ਦੇਖ ਰਹੀ ਆ ਆਪਣੇ ਅਰ ਗਈ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਤੁਸੀਂ ਬਾਬਾ ਤੱਜੀ, ਥੋੜਾ ਟਾਈਮ ਰੈਸਟ ਕਰੀਏ ਫੇਰ ਉੱਠ ਕੇ ਦੇਖਦੇ ਖਾਣਾ ਪਾਣੀ ਕੀ ਖਾਣਾ। ਮਨ ਕੌਰ ਨੇ ਤਾਂ ਅੱਧਾ ਬਿਲੇ ਵੀ ਲਾਤਾ, ਗੱਡੀ ਵੀ ਚਾੜਤਾ, ਸਾਡੇ ਵਾਲਾ ਹੁਣ ਆਇਆ, ਹੋਰ ਖਾਣਾ ਤੇ ਇੱਕ ਫਲੂਦਾ ਖਾਧਾ ਸੀਗਾ ਆਪਾਂ ਮੁੰਬਈ ਦੇ ਵਿੱਚ, ਤੇ ਇੱਕ ਇਹ ਹੈ ਨਾ ਉਹ ਥੋੜਾ ਜਿਆਦਾ ਗਾੜਾ ਸੀ ਨਾ, ਟਾਈਮ ਸਪੈਸ਼ਲ ਸੀ ਉਹ। ਸੋ ਠੀਕ ਹੈ ਜੀ, ਕੱਲ ਹੀ ਖਾਣ ਤੋਂ ਬਾਅਦ ਮਿਲਦੇ ਆ। ਲਓ ਜੀ ਆਹ ਸਾਈਕਲ ਆ ਤੇ ਆਹ ਹੋਟਲ ਆ, ਇੱਥੋਂ ਵੜ ਕੇ ਉੱਤੇ ਜਾ ਹੁੰਦਾ, ਕਿੱਦਾਂ ਮਨ ਕੌਰ ਜੀ? ਵਧੀਆ ਜੀ ਵਧੀਆ, ਰੋਟੀ ਖਾ ਆਈਏ, ਮੇਰੀ ਤਾਂ ਅੱਖੇ ਲੱਗ ਗਈ, ਤੂੰ ਤਾਂ ਖਰੇ ਟੀਵੀ ਟੂਵੀ ਦੇ ਦਿੱਤੀ ਸੀ ਨਾ। ਸੋ ਆਜਾ ਜੀ ਲੱਭਦੇ ਆ ਕੁਛ ਖਾਣ ਨੂੰ ਪਹਿਲਾਂ, ਮਨ ਜਦੋਂ ਆਪਾਂ ਆਏ ਸੀ ਉਦੋਂ ਤਾਂ ਕੱਖ ਵੀ ਨੀ ਸੀਗਾ ਇੱਥੇ ਨਾ, ਸਟਰੀਟ ਫੂਡ ਜਿਹੜਾ ਹੁੰਦਾ ਹੈ ਬਾਈ, ਇੱਥੇ ਰੇਹੜੀ ਲੈ ਕੇ ਆ ਗਿਆ ਤੇ ਅਸੀਂ ਨਾ ਥੋੜਾ ਜਿਹਾ ਹਲਕਾ ਖਾਣ ਨੂੰ ਦਿਲ ਕਰਦਾ, ਸੈਂਡਵਿਚ ਹੀ ਖਾ ਲੈਣਾ, ਰੋਟੀ ਖਾਣ ਨੂੰ ਬਹੁਤ ਭਾਰੀ ਲੱਗਦੀ ਹੁਣ। ਭਾਜੀ ਇਹ ਕਰ ਦੇਣਾ ਪਨੀਰ ਚੀਜ਼ ਗ੍ਰਿਲਡ ਸੈਂਡਵਿਚ, ਠੀਕ ਹੈ ਭਾਈ, ਬਾਕੀ ਬਾਅਦ ਮੇ ਨਹੀਂ, ਪਹਿਲੇ ਇੱਕ ਹੀ ਕਰਨਾ, ਬਾਕੀ ਬਾਅਦ ਮੇ ਦੇਤੇ ਹੈ, ਅਗਰ ਭੂਖ ਹੋਈ ਤੇ ਫਿਰ ਖਾ ਲੇਂਗੇ। ਲੇਪਾ ਚੇਪੀ ਚੱਲ ਰਹੀ ਆ ਉਹਦੀ ਉਧਰ ਮੱਖਣੀ ਦੇ ਨਾਲ, ਪਲਾਸਟਰ ਹੋ ਰਿਹਾ ਤੇ ਮੂੰਹ ਤੇ, ਤੇ ਆ ਚੱਕ ਆ ਲਾਤਾ ਤਵਾ ਉਹਦੇ ਮੂੰਹ ਦੇ ਉੱਤੇ, ਹੁਣ ਆਊਗਾ ਇਹ ਬਣ ਕੇ ਬਾਹਰ। ਸੋ ਲਓ ਜੀ ਸੈਂਡਵਿਚ ਆ ਗਿਆ, ਕਿਦਾਂ ਮਨ ਕਰੇ,
ਯਮ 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 ਬਿਮਾਰ ਨਾ ਹੋ ਜੀ ਯਮ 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 ਕਰਦੀ ਇਹ ਤਾਂ ਹਲਕਾ ਹਲਕਾ ਆ ਹਾਂ ਤੇ ਸੈਂਡਵਿਚ ਖਾਣੇ ਆ ਜੀ ਸੈਂਡਵਿਚ ਖਾਣ ਤੋਂ ਬਾਅਦ ਫੇਰ ਚੱਲਦੇ ਆ ਰੂਮ ਦੇ ਅੰਦਰ ਤੇ ਵੀਡੀਓ ਐਡਿਟ ਕਰਦੇ ਆ ਤੇ ਉਦੋਂ ਬਾਅਦ ਸੌਂਦੇ ਆ ਤੇ ਤੁਹਾਨੂੰ ਕੱਲ ਦਾ ਵੀ ਦੱਸਦੇ ਆ ਕੀ ਪਲਾਨ ਆ ਨਾ ਹਾਂਜੀ ਸੋ ਠੀਕ ਹੈ ਜੀ ਆਪਾਂ ਫੇਰ ਰੂਮ ਚ ਆ ਗਏ चैनल सबसक्राइब लाइक कमेंट शेयर जरूर करो कल इथो औरंगाबाद वाले रोड ते पैना है औरंगाबाद वाल निकलना क्योंकि औरंगाबाद भी तीन चार कहते हैं बहुत सोहनिया टूरिस्ट प्लेसिस ने दिखावांगे उस तो पहला एक रास्ते दे विच स्टे जरूर लगूगी देखते हैं कल कितने स्टे लाने क्योंकि अपनी व्यवस्था कोई नहीं है कितने भी रहने की अपना प्रबंध कोई नहीं है कितने भी रहने का सो ठीक है जी मैं मिलते हैं कल नवे रोड से नवे बंदे नाल सो सानू दे इजाजत मिलते हैं जी कल जब तक लई रब राखा गुड नाइट जी सारे नूं बाय बाय मॉर्निंग मिलते हैं।